Oh,
माता भगवती कौन जी वाहिगुरु जी के हुक्म अनुसार सतगुरु के चरणों में जाग रहा है उन्हें भी आपके मुख्यान श्री वाहिगुरु वाहिगुरु साहब जी अरदास बेनती के ओंकार सतगुरु जी की फतेह श्री भगवती जी सहाय ਵਾਹਿ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ ਦਸਵੇਂ ਪ੍ਰਥਮ ਭਗਵਤੀ ਸਿਮਰਕਾ ਗੁਰੂ ਨਾਨਕ ਵਾਹਿਗੁਰੂ ਵਾਹਿਗੁਰੂ ਨਾ ਪਿਤਾਵੇ ਨਾ ਪਿਤਾਵਣ ਕਾ ਸਦਕਾ ਸਰਬ ਸੁਖ ਹੋਵੇ ਜਾਂ ਜਾਂ ਗੁਰੂ ਖਾਲਸਾ ਜੀ ਸਾਹਿਬ ਤਾਂ ਤਾਂ ਰੱਖਾ ਰਿਆਇਤ ਦੇਖ ਦੇਖ ਫਤਿਹ ਨਿਰਧ ਕੀ ਪੈਰ ਰਹੇ ਪੰਥ ਕੀ ਜੀਤਾ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਸ੍ਰੀ ਸਿੱਖਾਂ ਨੂੰ ਸਿੱਖੀ ਜਾਣੂ ਸਿਰ ਪਰਿਵਾਰ ਨੇ ਮਿਲ ਕਰਕੇ ਪਰਸੋਂ ਦੇ ਰੋਗ ਤੋਂ ਪਾਤਸ਼ਾਹ ਜੀ ਉਹ ਬਖਸ਼ੇ ਗ੍ਰਹਿ ਰੱਖੇ ਆਪ ਜੀ ਨੇ ਚਰਨ ਪਰਸ ਕਰਕੇ ਤੈਨੂੰ ਧੋਤੀ ਬਾਣੀ ਆਈ ਤੇਨ ਸਭੀ ਜਿੰਦ ਬਟਾਈ ਦੇ ਸ੍ਰੀ ਖੜਪੜ ਸਾਹਿਬ ਪ੍ਰਣਾਮ ਕਰੇ ਸਨ ਤੇਨਾਂ ਦੇ ਸੰਪੂਰਨ ਪ੍ਰਭੋ ਕੋ ਤੋ ਪ੍ਰਤ ਪਾਤਸ਼ਾਹ ਜੀ ਉਹ ਮਾਤਾ ਜੀ ਨੇ ਮਿਲ ਕਰ ਪਾਵਨ ਚਿੰਤਨਾ ਕੁਮਾਰੀ ਤਾਕੋ ਧੁਪਾ ਮਹਾ ਬਿਆਪ ਦਾਨੋ ਤੁਹਾਰੀ ਰਹੋ ਬਿਨ ਸਿਮਰਨ ਜੋ ਜੀਵਨ ਬਲਗਾ ਸਰਬ ਜੈਸੇ ਅਰ ਜਾਰੀ ਨਵ ਖੰਡਨ ਕੋ ਰਾਜ ਕੁਮਾਰਾ ਅੰਤ ਚਲੇ ਗੋਹਾਰੀ ਗੁਣ ਨਿਧਾਨ ਗੁਣ ਤਿੰਨ ਹੀ ਗਾਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਬੋਧ ਸਰੂਪੇ ਜੀ ਗੁਰੂ ਰੂਪ ਪਿਆਰੀ ਸਾਹਿਬ ਸੰਗਤ ਜੀ ਰਸਨਾ ਪਵਿੱਤਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਆਪਣੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਦੇ ਅੰਤਮ ਅਰਦਾਸ ਦੇ ਵਿੱਚ ਇਕੱਠੇ ਹੋਏ ਹੈ ਸਾਡੇ ਬਹੁਤ ਸਾਰੇ ਸਾਥੀ ਕੌਂਸਲਰ ਸੋਨੂੰ ਦੱਤਾ ਜੀ ਅਨੇਕ ਸਿੰਘ ਜੀ ਰਿਤੇਸ਼ ਸ਼ਰਮਾ ਜੀ ਰਿੰਕਾ ਜੀ ਰਮਨ ਬਖਸ਼ੀ ਜੀ ਸੀਨੀਅਰ ਡਿਪਟੀ ਮੇਅਰ ਸਾਹਿਬ ਕੁੱਕੂ ਸ਼ਰਮਾ ਜੀ ਨੀਤੂ ਸ਼ਰਮਾ ਜੀ ਜੋਗਿੰਦਰਪਾਲ ਢੇਂਗਰਾ ਜੀ ਔਰ ਸਾਡੇ ਸੀਵਰੇਜ ਬੋਰਡ ਦੇ ਚੀਫ ਕੁਲਦੀਪ ਸਿੰਘ ਨਾਗਲਾ ਜੀ ਹੋਰ ਵੀ ਬਹੁਤ ਮਹਾਨ ਸ਼ਖਸ਼ੀਅਤਾਂ ਨਰਿੰਦਰ ਸੰਗੂ ਜੀ ਸਾਡੇ ਸ਼ੋਭ ਭੁੱਲਰ ਜੀ ਸਰਬਜੀਤ ਸਿੰਘ ਭੁੱਲਰ ਜੀ ਹਰਦਿਆਲ ਸਿੰਘ ਭੁੱਲਰ ਜੀ ਔਰ ਸਾਡੇ ਗੁਰਦੁਆਰਾ ਹਰਿਹਰ ਸਾਹਿਬ ਦੇ ਪ੍ਰਧਾਨ ਔਰ ਮੇਰੇ ਵੀਰ ਜਗਦੀਪ ਸਿੰਘ ਵਡਾਲਾ ਸਾਹਿਬ ਇਹ ਸਾਰੀਆਂ ਸ਼ਖਸ਼ੀਅਤਾਂ ਸੁਖਵਿੰਦਰ ਸਿੰਘ ਪੰਨੂ ਸਾਹਿਬ ਜਿਹੜੇ ਦਰਸ਼ਨ ਨਹੀਂ ਦਿੱਤੇ ਅਤੇ ਮਾਂ ਦੇ ਘਰ ਦੇ ਕਿਸੇ ਨੇ ਕਿਹਾ ਕਿ ਮੈਂ ਜ਼ਿਆਦਾ ਨਹੀਂ ਬੋਲਣਾ ਗਰਮੀ ਬਹੁਤ ਹੈ ਕਈ ਹੋ ਚੁੱਕਿਆ ਕਿ ਮੈਂ ਅੱਜ ਫੁਰਸਤ ਵਿੱਚ ਹਾਂ ਔਰ ਕੱਲ੍ਹ ਦਾ ਹਰ ਕੋਨਾ ਮੈਂ ਛਾਣ ਰਿਹਾ ਕਿ ਇਹ ਮਾਂ ਬਾਪ ਸਾਡੇ ਦੁੱਖ ਦਰਦ ਗਮ ਕਿੱਥੇ ਛੁਪਾ ਕੇ ਰੱਖਦੇ ਸਨ ਸਾਡੇ ਬੱਚਿਆਂ ਨੂੰ ਪਰਿਵਾਰ ਨੂੰ ਅਹਿਸਾਸ ਹੀ ਨਹੀਂ ਹੁੰਦੇ ਨਾ ਕਿਸੇ ਦੁੱਖ ਦੇ ਪਰ ਸਾਰੇ ਕੁਟੁੰਬ ਦਾ ਸੁੱਖ ਮੰਗਣਾ ਘਰ ਬੈਠਿਆਂ ਇੱਕ ਰਚਨਾ ਕਰਦੀ ਸਾਰੇ ਕੁਟੁੰਬ ਦੀ ਬੱਚਾ ਘਰ ਨਹੀਂ ਆਇਆ ਪਰਿਵਾਰ ਦਾ ਕੋਈ ਜੀ ਘਰ ਨਹੀਂ ਆਇਆ ਇੱਕ ਮਾਂ ਵਾਹਿਦ ਹੈ ਜਿਹੜਾ ਇੱਕ ਜਾ ਸਕਦਾ ਔਰ ਮੈਨੂੰ ਇਹ ਵੀ ਕਹਿਣ 'ਚ ਕੋਈ ਜ਼ਰੂਰਤ ਨਹੀਂ ਕਿ ਨਰਿੰਦਰ ਸਿੰਘ ਤੋਂ
ਜਾਂ ਕਿੱਥੇ ਮੰਮੀ ਹੁੰਦੇ ਨੇ ਹਾਂਜੀ ਇੱਕ ਮਿੰਟ ਕਰ ਲੋ ਹਾਂ
ਸਾਰਿਆਂ ਨੂੰ Thank you.
Thank you.
2 बजे पूरी अरदास करने का मेरा हुक्म है, तो लेट भी नहीं करना, आशीष का शब्द भी पढ़ना। माँ एक बड़ा पवित्र शब्द है, रिश्ते ने, मामिया ने, मासिया ने, चाचिया ने, ताइया ने, भूआ ने, दादिया ने, नानिया ने, पर जो माँ का रिश्ता है वो केवल माँ का रिश्ता है। माँ के ना प्यार दुन, माता के प्यार के बराबर कोई हो नहीं सकता। माँ का जब जिक्र आता है तो किसी कवि ने बड़िया सोहनिया दो लैणा लिखिया है, मां गई छा गई सिर चलो बाग। मां बारे वो लिखता है, एक बार फिर सुन के आता, मां गई छा गई, क्योंकि जो दिल में मां के प्यार है वो होर किसी ने हो नहीं सकता, हो ही नहीं सकता, कुदरती नियम है। मां गई छा गई सिर थल्यो बाग गई, फिर लिखता कि दिल गया जान गई जदों मेरी मां। लिखण वाले की भी वारी वारी जाइए, बड़ी सोहनी गल्लां ने लिखी। दीन दुनिया के मालिक गुरु नानक देव सच्चे पातशाह गरीब नवाज, मैं अक्सर ही अर्ज करता हूं यह गल, जदों माता पिता के जाण का समा आ गया, माता पिता के कोल आ गया, माता के कोल भी आ गए, पिता के कोल भी आ गए, जब पिता जी ने जाने का समा आ गया तो पिता जी को आ गए, जब माता जी ने जाने का समा आ गया तो माता जी को आ गया। बीबे नानकी नाल बड़ा प्यार सी, बीबे नाल बचन सी, बीबे जदों याद करेंगे उदों आ जा करांगे, बीबे का समा आया बीबे को भी आ गया, बीबे को तीन दिन बाद भाइया जयराम जी चढ़ाई कर गए। खैर माता जी का समा आया तो माता जी को बैठे ने मेरे पातशाह, दीन दुनिया के मालिक आप नारायण कला तार, जग मैं परवरियो सतगुरु नानक बन गया, मिटी तुद जग चानण हुआ, ज्यों कर सूरत निकले तारे छपे। आप परमेश्वर गुरु नानक साहब माता जी को बैठे ने, माता जी नाल वचन कर रहे ने, कहते माता जी देखो जोड़ा आम बंदे की गल होती है वो एक अद्धे बंदे वास्ते होती है, जां परिवार वास्ते होती है, जां किसी एक जीव जां परिवार वास्ते होती है, जां दो सौ जीवों वास्ते होती है, पर जोड़ा महापुरख का वचन है वो सारे संसार वास्ते ही होता है। कह एक मुहरे होते हैं पर सांझी सगल जहाने, कह एक मुहरे ने उपदेश सारे संसार वास्ते, तुहाडे वास्ते जो सुनियारे को जाइए ना सोना लैन वास्ते, जां गहने विआह शादियां गृहस्थी बंदे आपां जाणा पैंदा, बच्ची बच्चे का विआह रखे आए गहने लैन वास्ते सुनियारे को जाइए तो बड़े डिजाइन दिखाउंदा है, बड़े वंश वाले पीस कट कट के दिखाउंदा है, आ भी डिजाइन देखो, आ भी डेकोरेशन कितनी सोहनी बनी है, कितना सोहना डिजाइन बने, चाहिए कि हम लोड़ पै गई है तो गहने वापस रख लैन साढ़े पैसे दे। फिर कौम दियाँ बड़िया बड़िया महान हस्तियां इतने पहुंचिया ने, सारिया के पहुंचने का, सारिया के बैठन का, सारिया के जुड़न का केवल तो केवल मकसद एको ही है, वो है संत साहा लिखिया मिलकर पावो तेल ते हो सकने सीसड़ियाँ, क्यों हो साहब सुनिया। अपना सारे ने साहब के चरणों में आशीष का शब्द पढ़ के अरदास करनी है, बेनती करनी है, उदों बाद मन साहब अपना सब के अरदास हो। दे हो सजन आशीषड़िया, दे हो सजन आशीषड़िया, ज्यों हो गए सहे को ये हो सकने आशीष दिया, संपित साहा लिखिया मिलकर Oh,
ਜਿਹਾ ਜਿਹੜੀ ਲਿਖਿਆ
ਹਕਮ ਕਮਾਏ ਕਲੇ ਆਵੇ ਨਾਨਕਾ ਸਦੇ ਉੱਠੇ ਜਾਏ ਰਾਣਾ ਰੌਣਕ ਰਹਿ ਰੰਗ ਨਾ ਤੁੰਗ ਫਕੀਰਾ ਵਾਰੀ ਆਪੋ ਆਪਣੀ ਕੋਈ ਨਾ ਬੰਦੇ ਧੀ ਦੇ ਮਹਾਨ ਨਾਕ ਅਨੁਸਾਰ ਦਾਤਾ ਦੇ ਪੀਤਮਾਨ ਮਾਤਾ ਗੁਰਬਚਨ ਕੌਰ ਜੀ ਜਿਨੀ ਆਪ ਜੀ ਨੇ ਸਵਾਸਾ ਰੂਪੀ ਪੂੰਜੀ ਬਖਸ਼ਿਸ਼ ਕੀਤੀ ਸੀ ਪਾਤਸ਼ਾਹ ਜੀ ਸਵਾਸਾ ਰੂਪੀ ਪੂੰਜੀ ਨੂੰ ਭੋਗਤ ਹੋਏ ਕੁਝ ਰੋਜ਼ ਪਹਿਲਾਂ ਤੋਂ ਲੋਕ ਤੋਂ ਬਲੋਕਮਨ ਕਰ ਗਏ ਨੇ ਕਾਰਜ ਲਾਉਣਾ ਕਰ ਗਏ ਨੇ ਪਾਤਸ਼ਾਹ ਜੀ ਇਹਨਾਂ ਦੀ ਰੂਹ ਦੀ ਕਲਿਆਣਤਾ ਵਾਸਤੇ ਸੇਵਕ ਪਰਿਵਾਰ ਨੇ ਮਿਲ ਕਰਕੇ ਪਰਸੋਂ ਦੇ ਰੋਗ ਤੋਂ ਪਾਤਸ਼ਾਹ ਜੀ ਬਖਸ਼ੇ ਗ੍ਰਹਿ ਰੱਖੇ ਆਪ ਜੀ ਨੇ ਚਰਨ ਪਰਸ਼ ਕਰਕੇ ਸਮਝ ਕਰਕੇ ਮਾਫ ਕਰਨਾ ਅਗਾ ਤੋਂ ਸੁਤੇ ਸਤ ਗੁਰਬਾਣੀ ਪੜਨ ਉਚਾਰਨ ਦੀ ਸਮਤ ਬਖਸ਼ਿਸ਼ ਕਰਨੀ ਸੇਵਾ ਸੰਧਾਰਨ ਕਰਨ ਦੀ ਸਮਤ ਬਖਸ਼ਿਸ਼ ਕਰਨੀ ਪੜੀ ਸੁਣੀ ਗੁਰਬਾਣੀ ਦਾ ਭਾਵ ਪਾਤਸ਼ਾਹ ਜੀ ਵਿਛੜ ਚੁੱਕੀ ਜੀਵਾਤਮਾ ਨੂੰ ਸਦੀਪ ਕਾਲੀ ਆਪਣੇ ਚਰਨਾਂ ਤੋਂ ਬਖਸ਼ਿਸ਼ ਕਰਨਾ ਆਵਾਗਮਨ ਦੇ ਚੱਕਰਾਂ ਤੋਂ ਮੁਕਤ ਕਰਨਾ ਪਿੱਛੇ ਪਰਿਵਾਰ ਦੇ ਸਾਕ ਸੰਬੰਧੀਆਂ ਨੂੰ ਭਾੜਾ ਮੰਨਣ ਦੀ ਸਮਰੱਥਾ ਤਾਕਤ ਬਖਸ਼ਿਸ਼ ਕਰਨੀ ਪਾਤਸ਼ਾਹ ਜੀ ਰੱਖਣਾ ਪਾਤਸ਼ਾਹ ਜੀ ਸੇਵਕ ਪ੍ਰਾਰਭ ਲੋ ਬੇਅੰਤ ਰਾਜੇ ਗੱਪੇ ਦਰਸ਼ਨੀ ਪੇਟਾਵਾ ਪਾੜਦੀਆਂ ਪੇਟਾਵਾ ਕੀਰਤਨ ਪੇਟਾਵਾ ਹਰਨ ਪਾਤਸ਼ਾਹ ਜੀ ਜਿਨ੍ਹਾਂ ਖਜ਼ਾਨਿਆਂ ਚ ਮਾਇਕ ਜਾਨੇ ਤਾਲੇ ਭਰਪੂਰ ਕਰਨੇ ਕਾਲ ਕਣਕ ਤੋਂ ਦੂਰ ਕਰਨੇ ਦੁੱਖਾਂ ਕਲੇਸਾਂ ਐ ਸਤਿਗੁਰੂ ਕਿਰਪਾ ਜੀ ਆਪਣੇ ਪੁੱਤਰ ਗੁਨਾਮੇ ਬਖਸ਼ ਕਰਕੇ ਸਭ ਨੂੰ ਨਿਹਾਲ ਨਿਹਾਲ ਕਰੋ ਜੀ ਜੋ ਜੀ ਆਦਿ ਦਰਾਵੇ ਸੁਰਾਜ ਜਾਏ ਕਲਾਵੇ ਗੁਰੂ ਜੀ ਕੀ ਵਰਤਾ ਸੁੱਖ ਹੋਵੇ ਨਾਮ ਦਾਵੇ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਇ ਵਧਾਉਣ ਨਾਨਕ ਨਾਮ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਹਰਾਇਆ ਗਿਆ ਭਈਆ ਕਾਲ ਬਚੁਐ ਕੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਯਾ ਕੀ ਰਹੇ ਨਾ ਕੋਏ ਕੁਆਰ ਹੋਏ ਸਭ ਨੇਗੇ ਬਚੇ ਸਰਣ ਜੋ ਮਾਤਾ ਜੀ ਦੇ ਅੰਤਮ
अरदास दे विच इकट्ठे हुए हैं और अज पंथ दे बहुत ही मशहूर सचखंड श्री हरिमंदर साहब के हजूरी रागी भाई साहब भाई जगतार सिंह जी जिन्होंने उत्थे अज साडे दरम्यान बहुत ही महान शख्सियतां वख वख पार्टियां तों साडे परिवार नाल दुख साझा करन आईआं ने जिते मैं उन्हों का बहुत बहुत धन्यवाद करना उत्थे मैं परिवार वालों जिन्ने कदम भी तुसी चल के आए हो थानू जी आया कहते ने दुख बनाया दुख घटता है और खुशी बनाने खुशी बढ़ती है ये जिहड़ा समां है ये दुख की घड़ी सी अचानक माता जी के चले जाने नाल सानू भी सदमा पहुंचा पर गुरु महाराज का ओट आसरा लैके जिनी तुसी शक्ति इस समय दे विच दित्ती है ये सच्चे पातशाह कृपा करनगे कि असी इस असह विछोड़े दे विचों निकल के फिर तुहाडी सेवा इलाके की सेवा और समुचे समाज की सेवा कर सकांगे। अज साडे दरम्यान बहुत सत्कार योग सड़के के MLA श्री सुनील दत्ती जी जिहड़े मेरे परिवार के मैंबर ने मेरे भरा ने उन्हां दे नाल श्री जुगल किशोर शर्मा जी जिहड़े साडे जिला कांग्रेस के प्रधान ने और साडे सारयां दे वड्डे ने भीषम पितामा ने और मेरे वड्डे भाई साहब साहब काल सिंह संधु साहब जिन्हां ने आन के साडे नाल दुख वंडाया है साहब जगदीप सिंह जी बडाला साहब साहब इंद्रजीत सिंह जी बासरके और साडे कांग्रेस पार्टी के सीनियर लीडर ऑल इंडिया कांग्रेस कमेटी के मैंबर अश्विनी पप्पू जी और साडे महिला कांग्रेस पंजाब के प्रधान श्रीमती ममता दत्ता जी जो इस हल्के तो इस वार्ड तो कौंसलर भी ने साडे बहुत सारे साथी कौंसलर सोनू दत्ता जी अनेक सिंह जी रितेश शर्मा जी रिंका जी रमन बख्शी जी सीनियर डिप्टी मेयर साहब कुकू शर्मा जी नीतू शर्मा जी जोगिंदर पाल ढेंगरा जी और साडे सीवरेज बोर्ड के चीफ कुलदीप सिंह नागला जी और भी बहुत महान शख्सियत नरेंद्र सगू जी साडे शोक पुंदर जी सरबजीत सिंह पुंदर जी हरदयाल सिंह पुंदर जी और साडे गुरद्वारा हरिहर साहब के प्रधान और मेरे वीर जगदीप सिंह बडाला साहिब ये सारिया शख्सियत सुखविंदर सिंह पन्नू साहब जिहड़े आम आदमी पार्टी के जनरल सकत्तर ने पंजाब के वो भी परिवार नाल दुख साझा करन आए हैं सूबेदार साहब बलजीत सिंह बराड़ साहब मास्टर लखवीर जी रविंदर जी सरवण गिल जी सारे मेरे सत्कार योग ने मैं नाम लिखा लिखा कितने ना कि गलती कर जावगा परमजीत सिंह जी माझा वाले और साडे पप्पू महाजन जी BJP तो सुभाष पप्पू जी बहुत सत्कारत हस्तियाँ आई ने मैं सारे का नाम अगर कोई रह जाता है तो फिर कहीं मुश्किल आनी है मैं परिवार वालों क्योंकि साढ़े वीर पुलर साहब आए ने मैं उन्होंने भी जी कहना परिवार वालों और साढ़े कांग्रेस पार्टी वालों श्री सुनील दत्ती जी MLA साहब आइया सकता का धन्यवाद भी करे और आशीर्वाद भी लैंगे मैं बेनती करूँगा अपने हल्के मानयोग MLA श्री सुनील दत्ती जी वो आन और धन्यवाद करना
ਸ੍ਰੀ ਸੁਰਿੰਦਰ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਦੁੱਖ ਦੀ ਕੜੀ ਇਸ ਕਰਕੇ ਆ ਕਿ ਸਾਡੇ ਪਰਿਵਾਰ ਵਿੱਚੋਂ ਸਾਡੀ ਮਾਂ ਦਾ ਜਾਣਾ ਇੱਕਦਮ ਇੱਕ ਸਦਮਾ ਸਾਡੇ ਪਰਿਵਾਰ ਦਾ। ਮਾਂ ਦੇ ਵੱਲੋਂ ਹੁਕਮ ਹੋਇਆ ਜ਼ਿਲ੍ਹਾ ਪ੍ਰਧਾਨ ਜੋਗਿੰਦਰ ਸ਼ਰਮਾ ਜੀ ਵੱਲੋਂ ਕਿ ਸਾਰਿਆਂ ਦਾ ਧੰਨਵਾਦ ਵੀ ਕਰਾਂ। ਮਾਂ ਨੂੰ ਸ਼ਬਦੀ ਇੱਕ ਬੜਾ ਵੱਡਾ ਆਨੰਦ ਅਤੇ ਤ੍ਰਿਪਤੀ ਜਦੋਂ ਮਾਂ ਬੋਲਦੇ ਹਾਂ ਹਾਸਲ ਹੁੰਦੀ ਹੈ ਇਨਸਾਨ ਨੂੰ। ਜਨਮੀ ਆ ਮਾਂ ਤੋਂ ਹੀ ਸਾਰੇ ਰਿਸ਼ਤੇ ਭੈਣ ਭਰਾਵਾਂ ਦੇ ਦਾਦੀ ਦਾਦੇ ਜਿੰਨੇ ਰਿਸ਼ਤੇ ਆ ਮਾਂ ਤੋਂ ਹੀ ਜੁੜੇ ਨੇ। ਔਰ ਮਾਂ ਦੇ ਬਾਰੇ ਸ਼ਬਦਾਂ ਰਾਹੀਂ ਕੋਈ ਬਿਆਨ ਨਹੀਂ ਕਰ ਸਕਦਾ। ਜੇ ਰੱਬ ਦੇ ਦਰਸ਼ਨ ਨਹੀਂ ਦਿੱਤੇ ਤਾਂ ਮਾਂ ਦੇ ਕਰਦੇ। ਕਿਸੇ ਨੇ ਕਿਹਾ ਕਿ ਮੈਂ ਜ਼ਿਆਦਾ ਨਹੀਂ ਬੋਲਣਾ, ਗਰਮੀ ਬਹੁਤ ਹੈ, ਟਾਈਮ ਹੋ ਚੁੱਕਿਆ, ਕਿ ਮੈਂ ਅੱਜ ਵਟਸਐਪ ਵਿੱਚ ਹਾਂ ਔਰ ਕੱਲ੍ਹ ਦਾ ਹਰ ਕੋਨਾ ਮੈਂ ਛਾਣ ਰਿਹਾ ਕਿ ਇਹ ਮਾਂ ਬਾਪ ਸਾਡੇ ਦੁੱਖ ਦਰਦ ਗਮ ਕਿੱਥੇ ਛੁਪਾ ਕੇ ਰੱਖਦੇ ਸਨ। ਸਾਡੇ ਬੱਚਿਆਂ ਨੂੰ ਪਰਿਵਾਰ ਨੂੰ ਅਹਿਸਾਸ ਹੀ ਨਹੀਂ ਹੁੰਦੇ ਨਾ ਕਿਸੇ ਦੁੱਖ ਦੇ ਵਿਚਾਰ, ਪਰ ਸਾਰੇ ਕੁਟੁੰਬ ਦਾ ਸੁੱਖ ਮੰਗਣਾ ਘਰ ਬੈਠਿਆਂ ਇੱਕ ਰਚਨਾ ਕਰਦੀ ਸਾਰੇ ਕੁਟੁੰਬ ਦੀ। ਬੱਚਾ ਘਰ ਨਹੀਂ ਆਇਆ, ਪਰਿਵਾਰ ਦਾ ਕੋਈ ਜੀ ਘਰ ਨਹੀਂ ਆਇਆ, ਇੱਕ ਮਾਂ ਵਾਹੀ ਦੇ ਜਿਹੜਾ ਇੱਕ ਜਾ ਸਕਦਾ। ਔਰ ਮੈਨੂੰ ਇਹ ਵੀ ਕਹਿਣ 'ਚ ਕੋਈ ਝਿਜਕ ਨਹੀਂ ਕਿ ਨਰਿੰਦਰ ਸਿੰਘ ਤੋਂ ਮੇਰਾ ਵਾਕਈ ਭਰਾ ਹੈ, ਕੋਈ ਫਰਕ ਨਹੀਂ ਆ ਮੇਰਾ ਅਤੇ ਨਰਿੰਦਰ ਸਿੰਘ ਤੋਂ, ਉਹਨਾਂ ਦਾ ਬਹੁਤ ਪਿਆਰ ਹੈ ਸਾਡਾ, ਬੜੀ ਮਿਹਨਤ ਕੀਤੀ ਹੈ ਨਰਿੰਦਰ ਜੀ, ਬੜੀ ਦੇਰ ਤੋਂ ਪਾਰਟੀ ਨਾਲ ਜੁੜ ਕੇ ਇੱਕ ਅੱਛਾ ਮੁਕਾਮ ਹਾਸਲ ਕੀਤਾ ਅੰਮ੍ਰਿਤਸਰ 'ਚ ਹੀ ਸਾਡੇ ਪੰਜਾਬ ਦੇ ਵਿੱਚ। ਯੂਥ ਕਾਂਗਰਸ ਤੋਂ ਲੱਗੇ ਨੇ ਸਾਡੇ ਤੋਂ ਪਹਿਲਾਂ, ਔਰ ਹਕੂਮਤਾਂ ਤਾਕਤਾਂ ਨੂੰ ਪਰੇ ਕਰਕੇ ਵੀ ਇਹ ਪਿਆਰ ਦਿਵਾਉਣਾ ਜਾਣਦੇ ਨੇ, ਅੱਛੀ ਤਰ੍ਹਾਂ ਜਾਣਦੇ ਨੇ ਪਿਆਰ ਦਿਵਾ। ਕਿਰਦਾਰ ਵਾਲਾ ਬੰਦਾ, ਅੱਛੇ ਕਿਰਦਾਰ ਵਾਲਾ ਇੱਕ ਇਨਸਾਨ, ਇਹ ਸਾਰੇ ਗੁਣ ਪ੍ਰਾਪਤੀ ਸਾਰੇ ਮਾਂ ਬਾਪ ਦੇ। ਉਸ ਮਾਂ ਜਿਹਨੇ ਜਨਮ ਦਿੱਤਾ ਸਲਾਮ ਕਰਦੇ ਨੇ ਕਿ ਸਾਡਾ ਭਰਾ ਇੱਕ ਅੱਛਾ ਨਾਗਰਿਕ ਹੋਣ ਦੇ ਨਾਲ ਨਾਲ ਸਮਾਜ ਸੇਵਾ ਦੇ ਵਿੱਚ ਪਾਰਟੀ ਲਈ ਹਰ ਜਗ੍ਹਾ ਮੋਢੇ ਨਾਲ ਮੋਢਾ ਜੋੜ ਕੇ ਹਰੇਕ ਇਨਸਾਨ ਨਾਲ ਚੱਲਣ ਵਾਲੇ ਦੋਸਤ ਪਿਆਰ ਬਣਾ ਰਿਹਾ। ਸੋ ਮੈਂ ਅੱਜ ਇੱਥੇ ਨਮਸਕਾਰ ਕਰਦਾ ਆਪਣੀ ਮਾਂ ਨੂੰ। ਚਲੇ ਗਏ ਨੇ ਇੱਕਦਮ ਅਚਾਨਕ, ਕੱਲ੍ਹ ਮੈਂ ਘਰ ਗਿਆ ਸੀ ਬੈਠ ਕੇ ਅਤੇ ਗੱਲ ਕਰ ਰਹੀ ਸੀ ਕਿ ਜਦੋਂ ਕਿਤੇ ਤੁਮ ਸਾਹਿਬ ਨੇ ਨਹੀਂ ਆਉਣਾ ਅਤੇ 11 ਦੋਸਤਾਂ ਨੂੰ ਫੋਨ ਕਰਵਾ ਕੇ ਕਿ ਕਦੋਂ ਆਉਣਾ ਪੁੱਛੋ, ਫਿਕਰ ਹੁੰਦਾ ਮੈਂ ਗੱਲ ਕਰ ਰਿਹਾ ਸੀ ਤੁਮ ਸਾਹਿਬ ਹੋ ਗਏ ਨੇ ਅਤੇ ਇਹ ਵੀ ਕਹਿਣਾ ਕਿ ਮਾਂ ਕੀ ਪੁੱਛ ਰਹੀ ਹੈ, ਉਹ ਤਾਂ ਪਾਣਾ ਜੀ ਵਰਤ ਲਿਖਾਏ ਮੰਡਲ ਨੇ ਨਿਸ਼ਚਿਤ ਹੈ ਸਭ ਨੂੰ ਚਲੇ ਜਾਣਾ, ਇਨਸਾਨ ਨੇ ਇੱਕ ਦਿਨ ਛੱਡ ਕੇ ਚਲੇ ਜਾਣਾ ਸਭ ਨੂੰ, ਉਹਦੀ ਰਚਨਾ ਉਹਦੀ ਅਮਾਨਤ ਹੈ ਉਹਨੇ ਇੱਕ ਦਿਨ ਲੈ ਜਾਣਾ। ਸੋ ਅੱਜ ਦੁੱਖ ਸਾਰਿਆਂ ਨੂੰ ਇਸ ਕਰਕੇ ਆ ਕਿ ਇੱਥੇ ਅੱਛਾ ਪਰਿਵਾਰ ਹੈ ਸਾਰਿਆਂ ਦਾ, ਅਚਾਨਕ ਚਲੇ ਜਾਣਾ ਦੁੱਖ ਪੁੱਛਿਆ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ, ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ। ਪਰਮਾਤਮਾ ਜੇ ਗੁਰਦਾਸ ਸਿੰਘ ਜੀ ਵਿਛੜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ, ਪਰ ਸਾਨੂੰ ਪਰਿਵਾਰ ਨੂੰ ਸਾਰਿਆਂ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਣ। ਮੈਂ ਆਪਣੇ ਵੱਲੋਂ ਕਾਂਗਰਸ ਪਾਰਟੀ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ, ਸੁਨੀਲ ਜੱਖ ਜੀ ਵੱਲੋਂ ਵੀ ਇਸ ਸ਼ੋਕ ਦੀ ਘੜੀ ਵਿੱਚ ਉਹਨਾਂ ਦੀ ਹਾਜ਼ਰੀ ਲਗਾਉਣਾ ਹੈ, ਔਰ ਖਾਸ ਤੌਰ 'ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਜੋ ਸ਼ਰਮਾ ਜੀ ਮਮਤਾ ਦੱਤਾ ਜੀ ਬੈਠੇ ਨੇ, ਔਰ ਸਾਰਾ ਪਰਿਵਾਰ ਹੈ ਸਾਡਾ, ਸਾਰਿਆਂ ਦਾ ਇੱਕ ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੋ ਕੇ ਦੁੱਖ ਘਟਦਾ ਜੀ, ਔਰ ਅਸ਼ਵਨੀ ਕਪੂਰ ਜੀ ਬੈਠਾ ਨਾਲ ਲੈ ਕੇ ਕਿਤੇ ਰਹਿ ਦਿੰਦੇ ਨੇ, ਇਹ ਦੁੱਖ ਵੰਡਿਆ ਦੁੱਖ ਘਟਦਾ ਹੈ, ਖੁਸ਼ੀ ਵੰਡਿਆ
ਖੁਸ਼ੀ ਬਖਸ਼ਦੀ ਹੈ। ਤੁਸੀਂ ਸਾਰੇ ਸ਼ਾਮਲ ਹੋਏ ਉਸ ਕਰੀ ਹੋਏ ਔਰ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਸ਼ੁਰੂਆਤ ਜੀ। ਸਾਥੀ ਗੁਰਿੰਦਰ ਸਾਹਿਬ ਜੀ, ਰੇਖੋ ਜੀ ਔਰ ਸਾਡੇ ਚੌਹਾਨ ਸਾਹਿਬ, ਪੰਕਜ ਜੀ, ਹਰੀਦੇਵ ਸ਼ਰਮਾ ਜੀ ਸਾਡੇ ਚੇਅਰਮੈਨ ਸਾਹਿਬ, ਗੁਰਦੇਵ ਸ਼ਰਮਾ ਜੀ, ਮੈਂ ਮਾਫ਼ੀ ਮੰਗ ਕੇ ਇਸ ਕਰਕੇ ਜਾ ਰਿਹਾ ਜੀ, ਅੱਜ 5 ਵਜੇ ਸਰਪੰਚ ਸਾਹਿਬ ਨਾਲ ਮੀਟਿੰਗ ਹੈ ਸਾਰੇ ਆਉਂਦੇ ਨੇ, ਕੱਲ੍ਹ ਤੋਂ ਸੈਸ਼ਨ ਸ਼ੁਰੂ ਹੈ ਅਤੇ ਮੈਂ ਉੱਥੋਂ ਹੀ ਪਹੁੰਚਣਾ ਜੀ, ਇਸ ਕਰਕੇ ਮੈਂ ਤੁਹਾਡੇ ਤੋਂ ਮਾਫ਼ੀ ਮੰਗਦਾ ਜੀ। ਬਹੁਤ ਬਹੁਤ ਧੰਨਵਾਦ ਜੀ। ਮੇਰੇ ਭਰਾ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਬੋਵੀ ਜੀ ਸਾਡੇ ਆਏ ਨੇ ਮੇਘਾ ਦਾ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਕੈਪਟਨ ਮਾਂਡੀ ਜੀ, ਸਾਰਿਆਂ ਦਾ, ਮੇਰੀਆਂ ਮਾਤਾਵਾਂ ਭੈਣਾਂ ਜਿੰਨੇ ਵੀ ਪੈਰ ਚੱਲ ਕੇ ਆਏ ਹੋ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਿੰਦਰ ਗਾਣਾ ਗਾ ਲਓ, ਇੱਧਰ ਆ ਦੇਖੋ, ਉੱਤੇ ਜਾ ਲਓ। ਚੱਲ ਭਾਅ ਜੀ ਕਰ ਸ਼ੁਰੂ। ਚੱਲ ਕੋਈ ਗੱਲ ਨਹੀਂ, ਹਾਂ ਹੁੰਦਾ ਤਾਂ ਹੈਗਾ, ਫਿਰ ਹੁਣ ਆਪਾਂ ਉੱਥੇ ਕੁਛ ਨਹੀਂ ਕਰ ਸਕਦੇ, ਹੱਥਾਂ ਚੋਂ ਤਾਂ ਨਿਕਲ ਗਏ ਆ। ਹਾਂ ਹਿਸਾਬ ਲਾ ਲਾਂਗੇ, ਹਾਂ ਹੱਥਾਂ ਚੋਂ ਹੱਥ। ਥੱਲੇ ਨੂੰ ਕਰੋ, ਲਾਈਟਾਂ ਦਿਖਾਈਆਂ ਨੇ ਨੀਂਦਾਂ ਮੈਨੂੰ। ਹੈਪੀ ਭੁਪਿੰਦਰ ਪੁੱਛੀ ਦਾਦਾ ਸਾਡੇ ਖੁੱਲ੍ਹਾ ਹੈਗਾ ਹੁਣ।